जन्म दुर्लभ है हो न बारंबार, एक बार फल लागे भोंगरे बौर न लागे डार। क्यों भगत कबीर अपने श्लोक विच लिखते हैं कि यह बंदे तेनू यह हीरा जामा मिलया, हीरा जन्म मिलया, पर तू इनू एवें गवाई जाना। क्यों जिदा कोई शायर लिखता जी, हीरा जन्म तू एवें गवाया, वह बंदे गाफल तू रब न भुलाया। आया किसी होर कमे हाँ मालक की भगती करन, पर कमे किसी होर ही तू लग गया। ये जन्म एवें अकारथ बर्बाद किया तू, क्यों ये जन्म जड़ा एवें नहीं मिलया। कई दसते भी जूना भुगत के इंसान की जून है जी बंदे मिली है जी महाराज। इस करके भगत कबीर लिखन दिया, हीरा जन्म दुर्लभ है। दुर्लभ मैंने भी बड़े भागा ना मिलता जी, बड़े नसीब चंगे होने ये जामा मिलता जी। क्यों हाथी तो लैके कीड़ी तक सारे दे मूँह ठान हो, एक बंदे का ते औरत ते रब ने सीधा करके मूँह लाया, सीधे होके यो चल सकते हैं, नहीं तो सारे दे मूँह ठान हो। पर ये गलत कामों च पै के, नशे च शराबा कबाबा च पै के फिर डंगर बनया, जानवर बनया। हीरा जन्म तू एवें गवाया, वह बंदे गाफल तू रब न भुलाया। गाफलों के मूर्ख मूर्ख तो उस मालक न भुलाया, भुला बैठा। हीरा जन्म दुर्लभ है हो न बारंबार, एक बार फल लागे भूंगरे बौर ना लागे डार। जिस तरह फल दरख्त तो एक बारी धरती ते डिग पैंदा आ तो दोबारा नहीं लगता, इस तरह यह जन्म है जड़ा वो दोबारा नहीं मिलता। क्यों फल नू हजारां बारी तुसीं किसी चीज़ नाल उहनू जोड़न की कोशिश करो, फल नहीं जुड़ता। इस तरह यह जन्म एक बारी मिलिया आ ते बाद दे विच पता नहीं किन्नियां क इहनू जूना भुगत के यह जन्म है जड़ा वो मिलना। इस करके बंदे नाम जप जो भगत कबीर लिखते आ, कबीर मुद्दे बंदे की खोपड़ी कच्चा पीता दुध, बाज गुरु के दस्या मूल ना आउंदी बुद्ध। कबीर मुद्दे बंदे की खोपड़ी, क्यों मां दे शिकन च नौ महीने बच्चा पुट्ठा ही लमकया, उत्थे वादे करदा परमात्मा ना, अल्लाह ना वाहिगुरु ना, भी मैं तेरी बंदगी करूँगा, मैनू मात लोग ते दुनिया ते भेज। वेख लो भी महाराज रोटी पानी रिजक दिया तेनू फिक्र आ, ते मालिक ने वेखो भी सत्तां पर्दियां दे विच मां दे शिकन च ही तेनू रोटी पानी देन दिया नाड़ू दे रहा। क्यों जे बंदा मूँह खोले मूँह ते दे अंदर पानी पै जाए, पर मालिक ने वेखो विध की बनाईआं तेनू नाड़ू राही रोटी देन दिया। क्यों जे बच्चा मां दे शिकन च मूँह खोले तो मूँह उहदे च पानी पै जाए, पर रब नूं उत्थे भी फिक्र आ मालक नूं परमात्मा नूं। फिर उत्थे कई वादे करदा पिया परमात्मा, वाहिगुरु अल्लाह पाक मैनूं दुनिया दे विच मात लोक च भेज, मैं तेरी बंदगी करूँ, मैं तेरी भगती करूँ। कबीर मुद्दे बंदे की खोपड़ी कच्चा पीता दुध, फिर नौ महीनों बाद मालक इहनूं इस दुनिया च भेजदा है। जदों भेजदा आ तो फिर वेख लो भी दुध का इंतजाम मालिक ने पहला ही किया होंदा, क्यों मालिक नू पता आ इहदे मूँह च दंद है नहीं, यह कोई सख्त चीज़ चबा नहीं सकता, दुध का इंतजाम उन्हें पहला ही किया होंदा। क्यों कबीर मुद्दे बंदे की खोपड़ी कच्चा पीता दुध, फिर माँ का शीर चुंघता जी वेखो, फिर मतलब माँ के शीर च पहला इंतजाम उन्हें मालिक ने किया, क्यों सख्त चीज़ चबा नहीं सकता, मालिक नूं फिक्र है रोटी पानी का, रिजक का फिक्र है। कबीर मुद्दे बंदे की खोपड़ी कच्चा पीता दुध, तो वाहिगुरु के दस्या मूल ना आउंदी बुद्ध। वेखो जो जन्म लैंदा आ तो बच्चा आपे हसदा, आपे खेडदा, आपे रोंदा, ही किन्ने विध माता नाल गल्लां करदा, नहीं विध माता नाल गल्लां नहीं करदा,
9 ਮਹੀਨੇ ਮਾਲਕ ਨਾਲ ਪ੍ਰਭੂ ਨਾਲ ਰੱਬ ਨਾਲ ਦਾ ਗੱਲਬਾਤ ਚੱਲਦੀ ਰਹੀ ਆ, ਕਨੈਕਸ਼ਨ ਰਿਹਾ ਆ, ਇਸ ਕਰਕੇ ਮਾਲਕ ਨਾਲ ਹੀ ਗੱਲਾਂ ਕਰਦਾ ਆ। ਆਪੇ ਹੱਸਦਾ, ਆਪੇ ਖੇਡਦਾ, ਆਪੇ ਰੋਂਦਾ, ਕਿਉਂ ਉਹ ਮਾਲਕ ਨਾਲ ਜੋ 9 ਮਹੀਨੇ ਜੁੜਿਆ ਰਿਹਾ। ਫਿਰ ਦੁਨੀਆਂ 'ਚ ਅਸੀਂ ਉਹਨੂੰ ਲਿਆਉਂਦੇ ਹਾਂ ਕਿਸ ਤਰ੍ਹਾਂ, ਆਹ ਤੇਰੇ ਪਾਪਾ ਹੀ, ਆਹ ਤੇਰੀ ਮੰਮੀ ਹੋ, ਆਹ ਤੇਰਾ ਚਾਚੂ, ਆਹ ਤੇਰਾ ਦਾਦਾ, ਆਹ ਤੇਰੀ ਦਾਦੀ ਹੋ। ਫਿਰ ਅਸੀਂ ਉਹਨੂੰ ਦੁਨੀਆਂ ਦੇ ਮੋਹ ਮਾਇਆ 'ਚ ਅਸੀਂ ਉਹਨੂੰ ਪਾਉਂਦੇ, ਕਿਉਂ ਜਿਉਂ ਜਿਉਂ ਫਿਰ ਉਹ ਵੱਡਾ ਹੁੰਦਾ ਆ, ਫਿਰ ਮਾਲਕ ਵੱਲੋਂ ਉਹਦਾ ਪ੍ਰੇਮ ਜਿਹੜਾ ਪਰਮਾਤਮਾ ਵੱਲੋਂ ਟੁੱਟਦਾ ਜਾਂਦਾ। ਪਰ ਧੰਨ ਆ ਉਹ ਮਾਂ ਪਿਓ ਜਿਹੜੇ ਆਪਣੇ ਬੱਚੇ ਨੂੰ ਮਾਲਕ ਦੇ ਲੇਖੇ, ਗੁਰੂ ਮਹਾਰਾਜ ਦੇ ਲੇਖੇ ਲਾਉਂਦੇ, ਕਿਉਂ ਜੇ ਸਕੂਲ 'ਚ ਪਾਉਣਾ ਮਾਂ ਪਿਓ ਦਾ ਕੰਮ ਆ, ਤਾਂ ਫਿਰ ਰੱਬ ਵਾਲੇ ਸਕੂਲੇ ਪਾਉਣਾ ਵੀ, ਗੁਰੂ ਵਾਲੇ ਸਕੂਲੇ ਵੀ ਪਾਉਣਾ ਮਾਂ ਪਿਓ ਦਾ ਫਰਜ਼ ਬਣਦਾ। ਕਿਉਂ? ਕਿਉਂ ਜੇ ਰੱਬ ਵਾਲੇ ਪਾਸੇ, ਮਾਲਕ ਵਾਲੇ ਪਾਸੇ ਮਾਂ ਪਿਓ ਆਪ ਲੱਗੇ ਹੋਣਗੇ ਤਾਂ ਫਿਰ ਹੀ ਆਪਣੇ ਬੱਚੇ ਨੂੰ ਲਾਉਣਗੇ। ਜੇ ਮਾਂ ਪਿਓ ਆਪ ਹੀ ਨਹੀਂ ਲੱਗੇ ਹੋਣਗੇ ਤਾਂ ਬੱਚੇ ਨੂੰ ਕਿੱਥੇ ਲਾਉਣਗੇ। ਇਸ ਕਰਕੇ ਕਬੀਰ, ਮੋਧੇ ਬੰਦੇ ਦੀ ਖੋਪੜੀ ਕੱਚਾ ਪੀਤਾ ਦੁੱਧ, ਵਾਹਿਗੁਰੂ ਦਾ ਦੱਸਿਆ ਮੋਲ ਨਾਂ ਦੀ ਬੋਲੀ। ਕਿਤੇ ਭਗਤ ਕਬੀਰ ਆਉਂਦੇ, ਕਿਤੇ ਪੂਰਨ ਸਤਿਗੁਰੂ ਇਹਨੂੰ ਮਿਲ ਜਾਣ, ਪੂਰਨ ਇਹਨੂੰ ਕਿਤੇ ਗੁਰੂ ਮਿਲ ਜਾਣ, ਅਤੇ ਫਿਰ ਇਹ ਦੱਸਦੇ ਵੀ 84 ਦੇ ਗੇੜ 'ਚੋਂ ਫਿਰ ਬਚ ਜਾਂਦਾ, ਨਹੀਂ ਤਾਂ ਪਥਣੀ ਦੇ ਗਰਭ 'ਚ ਪਊਗਾ, ਊਸ਼ਣੀ ਦੇ ਗਰਭ 'ਚ ਪਊਗਾ। 84 ਲੱਖ ਜੂਨਾਂ ਫਿਰ ਇਹਦੇ ਲਈ ਤਿਆਰ ਆ। ਹਾਂਜੀ, ਕਰਕੇ ਕਾਲੀਦਾਸ ਵੀ ਲਿਖਣ ਦੇ ਆ ਜੀ, ਕਾਕਾ ਆਖਿਆ ਕਿਸਮਤ ਦੇ ਵਿੱਚ ਜੋ ਕੁਛ ਲੇਖ ਲਿਖਾਇਆ, ਯਤਨ ਪਾਪ ਲੱਖ ਕਰੇ ਮਿਟਦਾ ਨਹੀਂ ਮਿਟਾਏ, ਅਤੇ ਗਰਭ ਜੂਨ ਵਿੱਚੋਂ ਹੱਥ ਜੋੜ ਕੇ ਕਈ ਵਾਰ ਬਖਸ਼ਾਏ। ਕਾਲੀਦਾਸ ਲਿਖਣ ਦੇ ਆ ਵੀ ਇਹ ਬੰਦੇ, ਤੈਨੂੰ ਗਰਭ ਜੂਨ 'ਚ ਅਸੀਂ ਸੰਤਾਂ ਨੇ ਹੱਥ ਜੋੜ ਕੇ ਕਈ ਵਾਰ ਬਖਸ਼ਾਇਆ, ਗਰਭ ਜੂਨ ਵਿੱਚ ਹੱਥ ਜੋੜ ਕੇ ਅਤੇ ਕਈ ਵਾਰ ਬਖਸ਼ਾਏ। ਕਾਲੀਦਾਸ ਮੋਹ ਮਾਂ ਵਿੱਚ ਫਿਰ ਕੋਈ ਚਿੱਤ ਲਵਾਈ, ਫਿਰ ਅਸੀਂ ਉਸੇ ਮੋਹ ਮਾਇਆ 'ਚ ਪੈਂਦੇ ਹਾਂ। ਹਾਂਜੀ, ਇਸੇ ਬਾਬਤ ਭਗਤ ਕਬੀਰ ਲਿਖਣਦੇ ਆ ਜੀ, ਵੀਰ ਮੋਧੇ ਬੰਦੇ ਦੀ ਖੋਪੜੀ ਕੱਚਾ ਪੀਤਾ ਦੁੱਧ, ਵਾਹਿਗੁਰੂ ਨੇ ਦੱਸਿਆ ਮੋਲ ਨਾਂ ਦੀ ਬੁੱਧ। ਕਿਤੇ ਪੂਰਨ ਸਤਿਗੁਰੂ ਮਿਲ ਜਾਣ ਅਤੇ ਦੱਸਦੇ ਵੀ ਇਹਨੂੰ ਕਿਤੇ ਜਨਮ ਮਰਨ ਦੀ ਫਾਈ ਤੋਂ ਬਚਾ ਲੈਂਦੇ ਆ, ਨਹੀਂ ਤਾਂ ਜਨਮ ਮਰਨ ਦੇ ਚੱਕਰਾਂ 'ਚ ਪਿਆ ਰਹਿੰਦਾ ਜੀ। ਕਰਕੇ ਇਹ ਅਸ਼ਰਫੁਲ ਮਖਲੂਕਾਤ ਹੈ, ਬੰਦੇ ਦੀ ਜੂਨ ਹੈ ਜਿਹੜੀ ਸਭ ਤੋਂ ਸ੍ਰੇਸ਼ਟ ਆ, ਪਰ ਇਹ ਬੰਦੇ ਨੂੰ ਪਤਾ ਹੀ ਨਹੀਂ ਜੀ, ਆਪਣੇ ਆਪ ਦਾ ਪਤਾ ਹੀ ਨਹੀਂ ਜੀ। ਜੇ ਬੰਦੇ ਨੂੰ ਆਪਣੀਆਂ ਤਾਕਤਾਂ, ਆਪਣੀਆਂ ਸ਼ਕਤੀਆਂ ਦਾ ਪਤਾ ਲੱਗ ਜਾਵੇ ਤਾਂ ਫਿਰ ਇਹ ਮਾਲਕ ਵੱਲ ਨੂੰ, ਪ੍ਰਭੂ ਵੱਲ ਨੂੰ ਜੁੜ ਜਾਏ ਜੀ। ਪਰ ਇਹਨੂੰ ਆਪਣੀ ਸ਼ਕਤੀ ਦਾ, ਆਪਣੀ ਤਾਕਤ ਦਾ ਪਤਾ ਹੀ ਨਹੀਂ, ਕਿਉਂ? ਸਜਦਾ ਆਦਮ ਨੂੰ ਕੀਤਾ ਰਾਜੀ ਰੱਬ ਹੋ ਗਿਆ, ਜਿਹਨੇ ਕੀਤੀ ਨਾ ਫਰਮਾਨੀ ਸੋਈ ਰੱਦ ਹੋ ਗਿਆ। ਕਿਉਂ? ਰੱਬ ਨੇ ਰਿਸ਼ਤਿਆਂ ਤੋਂ ਵੀ ਬੰਦੇ ਨੂੰ ਸਜਦਾ ਕਰਵਾਇਆ, ਅਤੇ ਜਿਹਨੇ ਨਹੀਂ ਕੀਤਾ ਇਬਲੀਸ ਨੇ, ਉਹ ਆਕੜ ਗਿਆ ਆ, ਅਤੇ ਦੱਸਦੇ ਹੈਗਾ ਉਹ ਵੀ ਫਰਿਸ਼ਤਾ ਹੀ, ਪਰ ਉਹ ਸ਼ੈਤਾਨ ਕੋ ਆਇਆ। ਹੁਣ ਸਜਦਾ ਆਦਮ ਨੂੰ ਕੀਤਾ, ਰਾਜੀ ਰੱਬ ਹੋ ਗਿਆ, ਅਤੇ ਜੇ ਇਬਲੀਸ ਨੇ ਨਹੀਂ ਕੀਤਾ ਤਾਂ ਰੱਬ ਨੇ ਵੇਖੋ ਵੀ ਸ਼ੈਤਾਨੀ ਦਾ, ਸ਼ੈਤਾਨ ਦਾ ਲਕਬ ਲਾ ਦਿੱਤਾ ਮੂੰਹ ਦੇ ਉੱਤੇ। ਹਾਂਜੀ, ਉਹਦਾ ਚਿਹਰਾ ਹੀ ਵਿਗਾੜ ਦਿੱਤਾ। ਕਿਉਂ? ਇਹ ਉਹ ਹਸਤੀ ਆਦਮ ਆ, ਬੰਦਾ ਉਹ ਹਸਤੀ ਆ, ਫਰਿਸ਼ਤਿਆਂ ਕੋਲੋਂ ਵੀ ਸਜਦਾ ਕਰੋ। ਸਜਦਾ ਆਦਮ ਨੂੰ ਕੀਤਾ, ਰਾਜੀ ਰੱਬ ਹੋ ਗਿਆ, ਜਿਹਨੇ ਕੀਤੀ ਨਾਫਰਮਾਨੀ ਸੋਈ ਰੱਦ ਹੋ ਗਈ। ਬਲੀਸ ਨੇ ਨਾਫਰਮਾਨੀ ਕੀਤੀ ਤਾਂ ਰੱਦ ਹੋ ਗਏ। ਇਸ ਕਰਕੇ ਬੰਦੇ ਨੂੰ ਆਪਣੀ ਪਾਵਰ ਦਾ, ਆਪਣੀ ਸ਼ਕਤੀ ਦਾ ਪਤਾ ਹੀ ਨਹੀਂ। ਅਤੇ ਭਗਤ ਕਬੀਰ ਲਿਖਣਦਾ ਆ, ਇਹਦੀ ਸ਼ਕਤੀ ਇਹਨੂੰ ਕਿਤਨਾ ਪਤਾ ਲੱਗਦੀ ਹੈ। ਕਬੀਰ ਦੀਵਾ ਬੱਤੀ ਤੇਲ ਸਭ, ਦੀਵਾ ਵੀ ਹੋਵੇ, ਤੇਲ ਵੀ ਹੋਵੇ, ਬੱਤੀ ਵੀ ਹੋਵੇ, ਦੀਵਾ ਬੱਤੀ ਤੇਲ ਸਭ, ਸੀਖ ਬਿਨਾਂ ਨਹੀਂ ਲੋ, ਬਿਨ ਸਤਿਗੁਰੂ ਕੀ ਜੁਗਤੀਓਂ ਮੁਕਤ ਕਦੀ ਨਾ। ਦੀਵਾ ਵੀ ਹੋਵੇ, ਬੱਤੀ ਵੀ ਹੋਵੇ, ਤੇਲ ਵੀ ਹੋਵੇ, ਪਰ ਜੇ ਸੀਖ ਨਾ ਹੋਵੇ, ਮਤਲਬ ਤੀਲੀ ਨਾ ਹੋਵੇ, ਤਾਂ ਉਹ ਜੋਤ ਆ ਜਾਂ ਚਿਰਾਗ ਆ ਜਿਹੜਾ ਜਗ ਨਹੀਂ ਸਕਦਾ। ਇਸੇ ਤਰ੍ਹਾਂ ਇਹ ਸਰੀਰ ਆ ਜਿਹੜਾ ਸਾਡਾ, ਇਹ ਵੀ ਦੀਵਾ ਹੀ ਆ, ਚਿਰਾਗ ਹੀ ਆ, ਇਹਦੇ 'ਚ ਬੱਤੀ ਵੀ ਪਈ ਆ, ਤੇਲ ਵੀ ਪਿਆ ਆ, ਪਰ ਜਿੰਨਾ ਚਿਰ ਮੁਰਸ਼ਿਦਾਂ ਦੇ ਨਾਂ ਦੀ, ਗੁਰੂਆਂ ਦੇ ਨਾਂ ਦੀ ਇਹਨੂੰ ਕੋਈ ਯਾਰੀ ਨਹੀਂ ਲੱਗਦੀ, ਉਹਨਾਂ ਚਿਰ ਇਹਦੇ ਅੰਦਰ ਰੋਸ਼ਨੀ ਨਹੀਂ ਹੁੰਦੀ। ਹਾਂਜੀ,
ਇਸ ਤਰ੍ਹਾਂ ਕਿ ਪੂਰਨ ਸਤਿਗੁਰੂਆਂ ਦਾ ਮਿਲਣਾ ਜਿਹੜਾ ਉਹ ਲਾਜ਼ਮ ਹੈ, ਜ਼ਰੂਰੀ ਆ। ਕਿਉਂ? ਹੀਰਾ ਖਾਣ 'ਚੋਂ ਮਿਲ ਜਾਂਦਾ ਹੈ, ਪਰ ਜਿੰਨਾ ਚਿਰ ਉਹਨੂੰ ਤਰਾਸ਼ਿਆ ਨਾ ਜਾਵੇ ਉਨਾ ਚਿਰ ਉਹਦੀ ਕੀਮਤ ਨਹੀਂ ਪੈਂਦੀ। ਇੱਦਾਂ ਇਨਸਾਨ ਆ ਜਿਹੜਾ ਨਾ ਜੀ, ਇਹ ਵੀ ਹੀਰਾ ਆ, ਪਰ ਇਹਨੂੰ ਤਰਾਸ਼ ਦੇ ਪੂਰਨ ਸਤਿਗੁਰੂ ਜੀ। ਹਾਂਜੀ, ਕਿਤੇ ਪੂਰਨ ਸਤਿਗੁਰਾਂ ਦੇ ਹੱਥ ਆ ਜੇ ਤਾਂ ਇਹਨੂੰ ਤਰਾਸ਼ ਦਿੰਦੇ। ਹਾਂਜੀ, ਪਰ ਪੂਰਨ ਸਤਿਗੁਰੂ ਵੀ ਜਿਹੜੇ ਮੁਰਸ਼ਦ ਆ ਉਹ ਵੀ ਕਿਤੇ ਕਿਤੇ, ਹਾਂਜੀ, ਲੱਖਾਂ ਕਰੋੜਾਂ 'ਚੋਂ ਕਿਤੇ ਇੱਕ ਨੇ ਜੀ ਸੰਤ। ਹਾਂਜੀ, ਅਤੇ ਇਹੋ ਜਿਹੇ ਸੰਤਾਂ ਬਾਰੇ ਲਿਖਣ ਦੀ ਆ ਬਾਣੀ ਜੀ, ਸੰਤ ਕਾ ਨਿੰਦਕ ਮਾਂ ਤਿਆਰਾ, ਸੰਤ ਕਾ ਨਿੰਦਕ ਪਰਮੇਸ਼ੁਰ ਮਾਰਾ। ਇਹੋ ਜਿਹੇ ਸੰਤਾਂ ਦੀ ਵੇਖੋ ਵੀ ਬਾਣੀ ਲਿਖਣ ਦੀ ਆ ਵੀ ਸੰਤਾਂ ਦੀ ਨਿੰਦਿਆ ਕਰਨ ਵਾਲਾ, ਇਹੋ ਜਿਹੇ ਸੰਤਾਂ ਦਾ ਨਿੰਦਿਆ ਕਰਨ ਵਾਲਾ ਮਾਂ ਤਿਆਰਾ, ਸੰਤ ਕਾ ਨਿੰਦਕ ਪਰਮੇਸ਼ੁਰ ਮਾਰਾ। ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਪਰਮੇਸ਼ੁਰ ਦੀ, ਰੱਬ ਦੀ ਮਾਰ ਪੈਂਦੀ ਆ। ਕੁਰਾਨ ਸ਼ਰੀਫ 'ਚ ਵੀ ਰੱਬ ਲਿਖਣ ਦਿਆ ਵੀ ਜਿਹੜੇ ਮੇਰੇ ਵਲੀ ਔਲੀਆ ਆ ਉਹ ਦੱਸਦੇ ਵੀ ਕਬਰਾਂ 'ਚ ਵੀ ਜ਼ਿੰਦਾ ਨੇ, ਉਹਨਾਂ ਨੂੰ ਮੌਤ ਨਹੀਂ ਆਉਂਦੀ, ਉਹਨਾਂ ਨੂੰ ਕਬਰ ਦੀ ਮਿੱਟੀ ਨਹੀਂ ਖਾਂਦੀ। ਹਾਂਜੀ, ਉਹ ਉੱਥੇ ਵੀ ਉੱਠ ਕੇ ਕਬਰਾਂ 'ਚ ਵੀ ਇਬਾਦਤ ਕਰਨ ਜਾ ਰਹੇ, ਉੱਥੇ ਵੀ ਉਹਨਾਂ ਨੂੰ ਰੋਜ਼ੀ ਚ ਰਿਜ਼ਕ ਦੇ ਰਹੇ। ਅਤੇ ਜਿਹੜੇ ਮੇਰੇ ਵਲੀ ਔਲੀਆ ਨਾਲ ਦੁਸ਼ਮਣੀ ਰੱਖੇਗਾ ਰੱਖੇਗਾ ਮਾਲਕ ਕਹਿਣ ਦਿਆ ਅੱਲਾ ਪਾਕ ਕੁਰਾਨ ਸ਼ਰੀਫ 'ਚ, ਜਿਹੜਾ ਮੇਰੇ ਵਲੀ ਔਲੀਆ ਨਾਲ ਦੁਸ਼ਮਣੀ ਰੱਖੇਗਾ ਮੇਰੀ ਸਿੱਧੀ ਉਹਦੇ ਨਾਲ ਜੰਗ ਹੈ, ਅਤੇ ਮੇਰੇ ਨਾਲ ਜੰਗ ਕਰਕੇ ਵੇਖ ਲਏ ਮੈਨੂੰ ਜੰਗ 'ਚ ਅਜੇ ਤੱਕ ਉਹ ਹਰਾ ਨਹੀਂ ਸਕੇ। ਕਿਉਂ? ਮਾਲਕ ਨਾਲ ਜਿਹੜੀ ਜੰਗ ਆ ਉਹ ਦੱਸਦੇ ਵੀ ਇਤਨੀ ਔਖੀ, ਇਸ ਕਰਕੇ ਉਹਦੇ ਵਲੀ ਔਲੀਆਂ ਨਾਲ ਦੱਸਦੇ ਵੀ ਜਿਹੜੀ ਵੀ ਹਾਲਤ 'ਚ ਬੈਠੇ ਉਹਨਾਂ ਨੂੰ ਛੇੜਨਾ ਨਹੀਂ ਚਾਹੀਦਾ। ਕਿਉਂ? ਫਿਰ ਫੱਕਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲ ਨੂੰ ਬਿਆਲ ਹੋਵੇ, ਕਦੀ ਉਸ ਦੀ ਗੋਦਰੀ ਨੂੰ ਖੋਲ੍ਹੀ ਨਾ ਸ਼ਾਇਦ ਗੋਦਰੀ ਦੇ ਵਿੱਚ ਲਾਲ ਹੋਵੇ, ਕਦੀ ਉਸਦੇ ਹਾਲ ਉੱਤੇ ਹੱਸੀਏ ਨਾ ਸ਼ਾਇਦ ਪਿਛਲਾ ਹੀ ਕੋਈ ਨਿਹਾਲ ਹੋਵੇ। ਹਾਂਜੀ, ਸ਼ਾਇਦ ਕੋਈ ਪਿਛਲਾ ਹੀ ਮਹਾਰਾਜ ਇਹ ਰੰਗ 'ਚੋਂ ਬੈਠਾ ਹੋਵੇ, ਉਹਦੀ ਗੋਦੜੀ ਨੂੰ ਫੁੱਲਣਾ ਸ਼ਾਇਦ ਸ਼ਾਇਦ ਗੋਦੜੀ 'ਚ ਵੀ ਲਾ ਲਓ। ਕਿਉਂ? ਫਕੀਰ ਆਪਣੀ ਪਤਾ ਨਹੀਂ ਕਿਹੜੀ ਰਮਨ 'ਚ ਬੈਠਾ ਆ, ਉਹਨੂੰ ਉਹਦੀ ਕਿਤੇ ਬਦਦੁਆ ਨਹੀਂ ਲੈਣੀ ਚਾਹੀਦੀ, ਇਸ ਕਰਕੇ ਉਹ ਆਪਣੇ ਜਿਹੜੇ ਰੰਗ 'ਚ ਬੈਠਾ ਉਹਨੂੰ ਬੈਠਾ ਰਹਿੰਦਾ। ਇਸ ਕਰਕੇ ਇਹ ਜਨਮ ਜਿਹੜਾ ਆ ਬੰਦੇ ਨੂੰ, ਹਾਂਜੀ, ਭਗਤੀ ਲਈ ਨਾਮ ਜਪਣ ਲਈ ਮਿਲਿਆ। ਹਾਂਜੀ, ਗੁਰਸੇਵਾ ਅਤੇ ਭਗਤ ਕਮਾਈ ਤਾਂ ਹੀ ਮਾਨਸ ਦੇਹ, ਭਾਈ ਬਾਬਾ ਨਾਨਕ ਲਿਖਦੇ ਗੁਰੂਆਂ ਦੀ ਸੇਵਾ ਅਤੇ ਭਗਤੀ ਕਰਨ ਨੂੰ ਇਹ ਦੇਹ ਮਿਲੀ ਆ, ਬਾਕੀ ਜਿਹੜੇ ਅਸੀਂ ਕੰਮ ਕਰਦੇ ਹਾਂ ਉਹ ਜਾਨਵਰ ਵੀ ਕਰਦੇ, ਡੰਗਰ ਵੀ ਕਰਦੇ, ਜੇ ਬੱਚੇ ਜੰਮਦੇ ਆ ਉਹ ਵੀ ਜੰਮਦੇ, ਸੂਰੀ ਸੋਲਾਂ ਸੋਲਾਂ ਇੱਕੋ ਵਾਰੀ ਜੰਮ ਦਿੰਦੀ, ਹਾਂਜੀ, ਬੱਕਰੀ ਦੋ ਸੂਏ ਦੇ ਦਿੰਦੀ। ਹਾਂਜੀ, ਇਹ 'ਚ ਕਿਹੜੀ ਸਾਡੀ ਖਾਸੀਅਤ ਹੈ? ਜੇ ਅਸੀਂ ਬੱਚਿਆਂ ਨੂੰ ਰੋਟੀ ਖਵਾਉਂਦੇ ਹਾਂ ਤਾਂ ਬੱਚੇ ਬੱਚਿਆਂ ਨੂੰ ਜਾਨਵਰ ਵੀ ਚੋਗਾ ਖਵਾਉਂਦੇ, ਰੋਟੀ ਖਵਾਉਂਦੇ। ਹਾਂਜੀ, ਜੇ ਅਸੀਂ ਮਹਾਰਾਜ ਘਰ ਬਣਾਉਂਦੇ ਹਾਂ ਤਾਂ ਉਹ ਵੀ ਘਰ ਬਣਾ ਕੇ ਦਿੰਦੇ, ਵੀ ਜਿਹੜਾ ਇਹੋ ਜਿਹਾ ਘਰ ਬਣਾਉਂਦਾ ਆ ਸਾਡੇ ਕੋਲ ਉਹੋ ਜਿਹਾ ਬਣ ਹੀ ਨਹੀਂ ਸਕਦਾ। ਕਿਉਂ? ਉਹ ਕੰਮ ਉਹ ਵੀ ਕਰਦੇ, ਪਰ ਸਾਨੂੰ ਇੰਨੀ ਬੁੱਧੀ ਸੋਝੀ ਮਾਲਕ ਨੇ ਦਿੱਤੀ ਆ ਵੀ ਇਹ ਬੰਦੇ ਤੋਂ ਮੇਰਾ ਲਾ, ਮੇਰੀ ਭਗਤੀ ਕਰ। ਹਾਂਜੀ, ਪਰ ਉਹਨਾਂ ਨੂੰ ਇੰਨੀ ਸੋਝੀ ਨਹੀਂ ਦਿੱਤੀ ਜੀ, ਪਰ ਫਿਰ ਵੀ ਬੰਦਾ ਜਿਹੜਾ ਨਾਮ ਨਹੀਂ ਜਪਦਾ ਉਹ ਡੰਗਰਾਂ ਦੀ ਮਨਿੰਦਿਆ, ਡੰਗਰ ਹੈ। ਕਿਉਂ? ਗੁਰੂ ਅਰਜਨ ਦੇਵ ਲਿਖਦੇ ਆ ਵੀ ਗੁਰਮੰਤਰਹੀਣ ਹੈ ਜੋ ਪੁਰਾਣੀ, ਸਲੋ ਸੰਸਕ੍ਰਿਤੀ 'ਚ, ਗੁਰਮੰਤਰਹੀਣ ਹੈ ਜੋ ਪੁਰਾਣੀ, ਤਰਗੰਤ ਜਨਮ ਭ੍ਰਸ਼ਟਣਾ, ਕੂਕਰ ਸ਼ੂਕਰ ਗਿਰਧ ਪਾਕਾ ਕਾ ਸਰਪਣਾ ਤੁਲਖਲਾ। ਜਿਹੜਾ ਬੰਦਾ ਰੱਬ ਦੀ ਭਗਤੀ ਨਹੀਂ ਕਰਦਾ, ਬੇਗੁਰਾ, ਦੱਸਦੇ ਵੀ ਉਹਨਾਂ ਨਾਲ ਕੁੱਤਾ ਚੰਗਾ, ਕੂਕਰ ਸ਼ੂਕਰ ਉਹਦੇ ਨਾਲ ਸੂਰ ਚੰਗਾ, ਕੂਕਰ ਸ਼ੂਕਰ ਗਰਦਬਾ ਉਹਦੇ ਨਾਲ ਗਧਾ ਚੰਗਾ, ਕੂਕਰ ਸ਼ੂਕਰ ਗਰਦਬਾ ਕਾਕਾ ਉਹਦੇ ਨਾਲ ਕਾਂ ਚੰਗਾ, ਕਾਕਾ ਸਰਪਣਾ ਉਹਦੇ ਨਾਲ ਸੱਪ ਚੰਗਾ, ਤੁਲਖਲਾ ਇਹ ਚੀਜ਼ਾਂ ਚੰਗੀਆਂ, ਭਾਵੇਂ ਉਹ ਮਾੜੇ ਕੰਮ ਹੀ ਕਰਦੇ ਆ। ਕਿਉਂ? ਗਧੇ ਦੀ ਆਵਾਜ਼ ਬੜੀ ਭੈੜੀ। ਕਿਉਂ? ਜਿਹੜੇ ਬੰਦੇ ਨੂੰ ਅਸੀਂ ਵੇਖੋ ਵੀ ਮਾੜਾ ਮਾੜਾ ਗਾਣਾ ਦਾ ਜਾ ਖੋਤਿਆ ਜਾ ਕੀ ਕਰਦਾ ਫਿਰਦਾ, ਤੂੰ ਖੋਤੇ ਨੂੰ ਮਾੜੀ ਗਿਣਤੀ 'ਚ ਗਿਣਿਆ ਜਾਂਦਾ। ਕਾਂ ਹੱਡੀ ਰੋੜੀ ਦੇ ਵੀ ਜਾਂਦਾ, ਮੁਰਦਾਰ ਵੀ ਖਾਂਦਾ ਅਤੇ ਵਿਸਟੇ 'ਚ ਗੰਦ 'ਚ ਵੀ ਮੂੰਹ ਮਾਰਦਾ। ਸੂਰ ਹਰ ਵੇਲੇ ਗੰਦ ਹੀ ਖਾਂਦਾ ਰਹਿੰਦਾ, ਗੰਦ 'ਚ ਲੇਟੇ ਮਾਰਦਾ। ਸੱਪ ਦਾ ਕੰਮ ਹੈ ਡੰਗਣਾ ਜੀ, ਕੁੱਤਾ ਹੱਡੀ ਰੋੜੀ 'ਤੇ ਵੀ ਜਾਂਦਾ, ਵਿਸਟੇ 'ਚ ਗੰਦ 'ਚ ਵੀ ਮੂੰਹ ਮਾਰਦਾ। ਪਰ ਗੁਰੂ ਅਰਜਨ ਦੇਵ ਕਹਿੰਦੇ ਆ ਵੀ ਜਿਹੜਾ ਬੰਦਾ ਨਾਮ ਨਹੀਂ ਨਾ ਜਪਦਾ, ਭਗਤੀ ਨਹੀਂ ਕਰਦਾ,
ये चीज़ा चंगी वो कुत्ता भी चंगा वो नालों सूर भी चंगा सप भी चंगा वो नालों महाराज कां भी चंगा ये चीज़ा चंगी वेखो उन्हें कहा जी महाराज क्यों भगत कबीर लिखते कबीर नाम जपेंदी कन्या भली साकत भला नहीं भूत नाम जपेंदी कन्या चंगी है यहोजे पुत नूं की करना जिहड़ा नाम ही नहीं जपता प्रभु की भगती नहीं करता नाम जपेंदे कोड़ी भला चोच पै मास है कंचन दे किस काम की जे जे जपया ना नाम ये कंचन दे किस काम की है जी जिहड़ा नाम ही नहीं जपन दी उहदे नाल तो कोड़ी चंगा जिहड़ा नाम जपन दिया भावें उहदा मास थले डिगन दिया भावें उहदे मास च कीड़े चलन दे भगत कबीरां दे नाम जपेंदा उह भी चंगा जी है जी क्यों ये हीरा जन्म है मिले बंदे बार बार नहीं मिलता इस करके ये बंदे नूं फायदा सोझी पूर्ण सतगुरां नाल मिल के कोई ज्ञानवान इनू होना चाहिए क्यों वेखो लिखण दे आ जी डाक्टरां कोल चले जाओ कि महाराज साडी बुद्धि वधा दिओ साडा दिमाग है जिहड़ा वह बुद्धिवान हो जाए डाक्टर कहिंदे वी नहीं वख का कोई गुरदे का कोई होर चीज़ का इलाज करा करा ला पर बुद्धि नहीं बधा सकते जी तो पर बाबा नानक लिखन दे नानक नाम जपत बुद्ध वधत है जो झाड़ी संकास बाबा नानक लिखन दे भी नाम जपन ना बुद्धि वधनी जी जिदा झाड़ी के नाल घा जड़ा ना झाड़ियों के नाल वधदा रहिंदा क्यों झाड़ियाँ तो उन्होंने ओट हुई रही डंगर मूँह नहीं मारते इस तरह ही जेड़े बंदे सतगुरां की ओट हो जाती है ना उत्थे कोई शैतानी चीज़ा कोई शैतानी चीज़ है जी आन के महाराज मूँह नहीं मारती पुठे पासे ने बंदे नूं लाउंदी तो बंदे की बुद्धि का आपे विकास हो जाता आपे बुद्धि वध जाती है जो बुद्धि वध जाती है तो फिर इन मालिक का मालिक न मिलन का चाजा जाता है जी साध संघ बुद्ध वधत है जो झाड़ी संघ का संतां का संघ करना बुद्धि वधनी है संतां का संघ करन दे नाल बुद्धि का विकास हुंदा वाधा हुंदा जी महाराज महापुरशां क्यों मौलवी रूम लिखते दीदन दाना इबादत है बहुत कोई पूर्ण संत है उहदे दर्शन करना भी एक इबादत है दीदन दाना इबादत है बहुत फतेह बाप सादत है बहुत संतां दे दर्शन करन नाल किस्मत दे दरवाजे खुल जांदे आदे भाव साहब कहिंदे हुंदे सी वी अली नूं वेखणा वी इक इबादत है दादे जदों सरकारे दौला मुहम्मद मुस्तफा चोला बदली कर गया ना ते हजरत अबू बकर सिद्दीक दादे अली दी जनाब वाली वेखी जांदे ते साहबियां ने साथियां ने पुछया महाराज की गल तुसीं अली दी जनाब वाली वेखी जांदे हजरत मौला अली वाली वेखी जांदे वो आखन लगे भी मैं इस करके वेखन दिया भी मेरे मुर्शदा ने रसूले खुदा मुहम्मद मुस्तफा ने यह किया आ कि अली नूं वेखना भी एक इबादत आ क्यों अली एक इहोजी हस्ती आ इन्हां नूं वेखना भी एक इबादत आ क्यों फकीरी का जुबा उन्हां नूं उतरिया फकीरी उन्हां तों चली सी इस करके पूर्ण संतां दे दर्शन करना भी एक इबादत है पर दर्शन करिए तो फिर किस्मत के दरवाजे खुल जाते क्यों जिदा मोबाइल है मोबाइल से महाराज लॉक भी लगा यूट्यूब भी वो चलती आ फेसबुक भी चलती आ महाराज वेखो भी नैट भी चलता वो वट्सअप भी चलता है जी पर चलूगा महाराज इस तरह भी जो लॉक खुलिया होगा इस तरह शरीर भी मोबाइल आनू भी लॉक लगा पर यदा लॉक कौन खोलते ने पूर्ण सतगुरु गुरु खोलते जो यदा लॉक खुल जाता फिर यदि भी फेसबुक चलती आ यदा भी महाराज वट्सअप चलता आ ये भी महाराज जिन्हें फंक्शन है सारे चलन लग पेंदे आ पर जिन्ना चर लॉक लगा इनू उन्ना चर ये अंदर कुछ भी नहीं चलना इस करके पूर्ण सतगुरुओं को जाना चाहिए आ तो फिर इंसानी जामा है जोड़ा ना यदा लॉक खोल देंगे तो फिर ये अंदरों जड़िया कई शेवं कई चीज़ा कई जड़े चश्मे फुट जाते हैं जी हाँ जी क्यों तइयों तो वेखो भी पूर्ण सतगुरां लिखिया संतों ने लिखिया हाँ जी दिल के आईने हम दिल के आईने में तस्वीर